brilliant people that wrote and curated this play with their exceptional skills and love for theatre. So let's put our hands together for this treasure trove and experience the journey of this glorious folklore in their own words. Thank you. Such a acclaimed persons and artists, and I feel so humbled sitting here with them. And thank you, Nisha ji, for this opportunity. So, as the time is always short, so I'll start with Balkar ji. मैंने स्पेशली क्या गया सीगा कि ਤੁਹਾਡੀ ਜਿਹੜੀ ਸਮਾਈਲ ਹੈ ਜਿਸਨੇ ਮੋਨਾਲੀਸਾ ਦੀ ਸਮਾਈਲ ਨੂੰ ਵੀ ਬੀਟ ਕੀਤਾ ਹੋਇਆ ਸੋ ਹਰ ਵਾਰ ਮੈਨੂੰ ਕਿਹਾ ਗਿਆ ਜੀ ਤੁਹਾਨੂੰ ਮੌਕਾ ਮਿਲੇ ਤਾਂ ਜ਼ਰੂਰ ਪੁੱਛਣਾ ਕਿ ਵਾਟ ਇਜ਼ ਦ ਸੀਕ੍ਰੇਟ ਬਿਹਾਈਂਡ ਦਿਸ ਸਮਾਈਲ। ਮੈਂ ਸੋਚਿਆ ਸੀ ਮੇਰਾ ਪਹਿਲਾ ਸਵਾਲ ਇਹ ਹੋਏਗਾ, ਤੁਸੀਂ ਜ਼ਰੂਰ ਜਵਾਬ ਦੇਣਾ, ਪਰ ਜੋ ਤੁਸੀਂ ਅੱਜ ਇੱਥੇ ਪਰਫਾਰਮੈਂਸ ਸੀਗੀ ਪੂਰੀ ਟੀਮ ਦੀ, आई एम श्योर के हर संजीदा दिल, every lover must have felt very emotional, and there were tears in eyes at the fate of Sassi and Punnu. So please अपनी स्माइल का जिक्र करते हुए ਤੁਹਾਡੀ ਇਹ ਜਰਨੀ ਕਦੋਂ ਸ਼ੁਰੂ ਹੋਈ? ਕਾਫੀ ਪੁਰਾਣੀ ਜਰਨੀ ਹੈ ਤੁਹਾਡੀ ਜੋ ਮੈਂ ਥੋੜਾ ਬਹੁਤ ਪੜ੍ਹਿਆ, ਪਲੀਜ਼ ਸਾਨੂੰ ਕੁਝ ਦੱਸੋ। Hello. So thank you. First of all, I would like to extend my heartfelt thankfulness to your good self, our worthy chief guest, Padamshree Dr. Surjit Pattar ji, and the glory of our city theatrical life, Padamshree Dr. Neelam Mann Singh ji. Our conceptor, designer, director, actor, poet, Nisha Luthra ji. So, especially for formal presenting the vote of thanks in the end, but here for this particular conversation. ਆ ਗਿਆ ਜੀ, ਆ ਗਿਆ, ਮੈਂ ਪੰਜਾਬੀ ਚ ਆ ਰਿਹਾ, ਮੈਨੂੰ ਥੋੜੀ ਜਿਹੀ ਤਾਂ ਅੰਗਰੇਜ਼ੀ ਇੰਨੀ ਕੀ ਆਉਂਦੀ ਹੈ ਤੇ ਇਹ ਤਾਂ ਬੋਲ ਲੈਣ ਦੇਣੀ ਸੀ। ਇੰਦਰ ਜੀ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਮੈਂ ਲਿਲੀ ਸਵਰਨ ਜੀ ਦਾ ਵੀ ਧੰਨਵਾਦੀ ਹਾਂ ਕਿ ਇਹਨਾਂ ਨੂੰ ਯਾਦ ਕਰਾਤਾ ਵੀ ਮਾਂ ਬੋਲੀ ਤਾਂ ਬੰਦਾ ਖੈਰ ਭੁੱਲਦਾ ਹੀ ਨਹੀਂਗਾ, ਉਹਦੇ 'ਚ ਸਾਨੂੰ ਸੋਚਣਾ ਨਹੀਂ ਪੈਂਦਾ ਵੀ ਵਰਬ ਲੱਗਾ ਕਿ ਨਹੀਂ, ਸਬਜੈਕਟ ਲੱਗਾ ਕਿ ਨਹੀਂ, ਕੌਮਾ ਕਿਤੇ ਰੁਕਣਾ ਕਿ ਨਹੀਂ, ਉਹ ਤਾਂ ਸੁੱਤੇ ਸਿੱਧੇ ਆਉਂਦੇ ਰਹਿੰਦੇ ਆ ਖਿਆਲਾਤ। ਤੇ ਸਾਡੇ ਕੋਲੇ ਇਹਨੇ ਦੋ ਵੱਡੇ ਕਹਿ ਲਈਏ ਸ਼ਖਸੀਅਤਾਂ ਇਸ ਵਕਤ ਥੀਏਟਰ ਤੋਂ ਔਰ ਰਾਈਟਿੰਗਸ ਤੋਂ ਜਿਹੜੀਆਂ ਵਰਲਡ ਲੈਵਲ ਦੇ ਉੱਤੇ ਇੱਕ ਵੱਡਾ ਨਾਂ ਆ ਸਾਡੇ ਸ਼ਹਿਰ ਦਾ ਵੀ ਔਰ ਪੰਜਾਬ ਦਾ ਹੀ ਨਹੀਂ, ਮੈਂ ਕਹੂੰਗਾ ਹਿੰਦੁਸਤਾਨ ਦਾ। ਸੋ ਅਸੀਂ ਇਹਨਾਂ ਦੇ ਸਾਹਮਣੇ ਤਾਂ ਜਸਟ ਇਹਨਾਂ ਤੋਂ ਸਿੱਖਦੇ ਰਹੇ ਹਾਂ ਤੇ ਕਰਦੇ ਰਹੇ ਹਾਂ ਤੇ ਮਾੜਾ ਮੋਟਾ, ਲੇਕਿਨ ਤੁਸੀਂ ਵੀਰ ਸਮਾਈਲ ਦੀ ਗੱਲ ਪੁੱਛੀ ਸੀਗੀ, ਉਹਦੇ 'ਚ ਤਾਂ ਸਾਰਿਆਂ ਨੂੰ ਪਤਾ ਕਿ ਜੇ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਪੋਜ਼ੀਟਿਵ ਰੱਖਾਂਗੇ ਹੈ ਨਾ ਥਰੂਆਊਟ ਲਾਈਫ, ਕੋਈ ਦੁੱਖ ਸੁੱਖ ਤਾਂ ਆਉਂਦੇ ਜਾਂਦੇ ਰਹਿੰਦੇ ਆ ਤੇ ਚੰਗੇ ਦਿਨ ਵੀ ਮਾੜੇ ਦਿਨ ਵੀ, ਤੇ ਐਵੇਂ ਹੀ ਆਪਾਂ ਰੋਂਦੇ ਨੇ। ਔਰ ਇਹ ਸਾਡੇ ਕੋਲੇ ਕਿਉਂਕਿ ਜਿਹੜਾ ਮੇਰਾ ਤਾਲੁਕ ਆ ਉਹ ਸਿੱਖ ਘਰਾਣੇ ਤੋਂ ਆ ਤੇ ਸਾਡੇ ਤਾਂ ਗੁਰੂ ਮਹਾਰਾਜ ਨੇ ਇਹੋ ਕਿਹਾ ਵੀ ਜੋ ਮਰਜ਼ੀ ਹੋਵੇ ਚੜ੍ਹਦੀਆਂ ਕਲਾਂ 'ਚ ਰਹਿਣਾ। ਤੇ ਭਾਵੇਂ ਉਹ ਅਸੀਂ ਆਮ ਵੇਖੋ ਕਿ ਭਾਵੇਂ ਤਾਂ ਕਿਸੇ ਬੱਚੇ ਦਾ ਜਨਮ ਦਿਨ ਹੋਵੇ, ਵਿਆਹ ਸ਼ਾਦੀ ਦੀ ਗੱਲ ਹੋਵੇ ਜਾਂ ਕੋਈ ਮਰਗ ਹੋਵੇ, ਤੇ ਅਸੀਂ ਪਾਠ ਕਿਹੜਾ ਕਰਦੇ ਆ ਸ਼੍ਰੀ ਆਨੰਦ ਸਾਹਿਬ, ਤੇ ਆਨੰਦ ਸਾਹਿਬ ਦੀਆਂ ਪੌੜੀਆਂ ਤੋਂ ਬਿਨਾਂ ਸਾਡਾ ਭੋਗ ਪੈਂਦਾ ਹੀ ਨਹੀਂਗਾ। ਤੇ ਆਨੰਦ ਦੀ ਅਵਸਥਾ, ਖੇੜੇ ਦੀ ਅਵਸਥਾ, ਸਹਿਜ ਦੀ ਅਵਸਥਾ ਜਿਹੜੀ ਸਾਡੀ ਗੁਰੂ ਮਹਾਰਾਜ ਨੇ ਰੱਖੀ ਆ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਆਪ ਨੂੰ ਉਹਦੇ ਵਿੱਚ ਰੱਖੀਏ। ਤੇ ਜਿਹੜੀਆਂ ਚੈਲੰਜਿਸ ਆਉਂਦੇ ਨੇ, ਮੁਸ਼ਕਲਾਂ ਆਉਂਦੀਆਂ ਨੇ ਹਾਲਾਤ ਦੀਆਂ ਜਾਂ ਦੂਜੀਆਂ ਤੀਜੀਆਂ, ਤੇ ਉਹ ਅਸੀਂ ਐਵੇਂ ਹੁਣ ਰੋ ਕੇ ਵੀ ਕੱਟਣੇ ਹੁੰਦੇ, ਕਿਉਂ ਨਾ ਹੱਸ ਕੇ ਕੱਟ ਲਈਏ, ਹੈ ਨਾ। ਤੇ ਇਸ ਕਰਕੇ ਫਿਰ किसी की मुस्कुराहटों पे हो निसार, है ना। तो इदा की गल है, तो इस करके कोशिश करी दी है भी भावें अंदर जो कुछ मर्जी होवे चंगा माड़ा उत्तों असी स्माइल रखिए। धन्यवाद। हमेशा बरकरार रहे।
ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਸੀ ਕਿ ਤੁਸੀਂ ਕਾਫੀ ਸ਼ੁਰੂ ਤੋਂ ਸੱਸੀ ਪੁੰਨੂ ਦੇ ਨਾਟਕ ਖੇਡੇ ਵੀ ਨੇ ਤੇ ਤੁਸੀਂ ਲਿਖਿਆ ਵੀ ਹੈ, ਇਹ ਤੁਹਾਡੀ ਜਰਨੀ ਕਿਵੇਂ ਸ਼ੁਰੂ ਹੋਈ? ਜੀ ਪਾਰਟਿਕੂਲਰ ਸੱਸੀ ਪੁੰਨੂ ਦੀ ਮੈਂ ਗੱਲ ਕਰਾਂ ਤੇ 80s 70s 80s ਦੀ ਗੱਲ ਹੈ ਕਿ ਸਾਡੇ ਬੜੇ ਅੱਛੇ ਗੀਤਕਾਰ ਨੇ ਸਰਦਾਰ ਬਾਬੂ ਸਿੰਘ ਮਾਨ ਮਰਾੜਾ ਵਾਲਾ ਵੀ ਉਹਨੂੰ ਕਹਿੰਦੇ, ਤੇ ਉਹਨਾਂ ਨੇ ਲੋਕ ਸ਼ੈਲੀ 'ਚ ਕਿੱਸਾ ਲਿਖਿਆ ਸੀ ਸੱਸੀ ਪੁੰਨੂ ਦਾ, ਔਰ ਉਹ ਆਪੇਰਾ ਜਿਹੜਾ ਵਾ ਪਹਿਲੇ ਕਹਾਂ ਕਿ ਮੈਂ ਆਪੇਰਾ ਕਹਾਂ ਸਾਰਾ ਸਿੰਗਿੰਗ 'ਚ ਸੀਗਾ, ਤੇ ਉਹ ਅਸੀਂ ਮਹਿੰਦਰਾ ਫੋਕ ਥੀਏਟਰ ਦੇ ਸੀ ਸਰਦਾਰ ਮਹਿੰਦਰ ਸਿੰਘ, ਤੇ ਉਹਨਾਂ ਨੇ ਇਹ ਖਿਡਵਾਇਆ ਸੀਗਾ ਸਾਨੂੰ 76 ਦੇ ਸ਼ਾਇਦ ਲਾਗੇ ਛਾਗੇ ਟੈਗੋਰ ਥੀਏਟਰ, ਤੇ ਅਸੀਂ ਉਦੋਂ ਅਸੀਂ ਖੈਰ ਛੋਟੇ ਸੀਗੇ, ਲੇਕਿਨ ਉਹਦਾ ਜਿਹੜਾ ਇੰਪ੍ਰੈਸ਼ਨ ਸੀਗਾ ਉਸ ਕਹਾਣੀ ਦਾ ਉਹ ਮੇਰੇ ਮਨ ਤੇ ਬੜਾ ਡੂੰਘਾ ਜਿਹਾ ਸੀਗਾ। ਫਿਰ ਖੈਰ ਉਹ ਸਿੱਧਾ ਸੀਗਾ, ਤੇ ਫਿਰ ਮੇਰੇ ਮਨ ਤੇ ਸੀ ਵੀ ਜਦੋਂ ਇਹਨੂੰ ਕਿਤੇ ਸੋਹਣੇ ਢੰਗ ਦੇ ਨਾਲ ਵੀ ਬਣਾਇਆ ਜਾਵੇ, ਔਰ ਜਦੋਂ ਅਸੀਂ ਇੱਕ ਪੰਜਾਬ ਨੈਸ਼ਨਲ ਬੈਂਕ ਵਾਲਿਆਂ ਨੇ ਮੈਨੂੰ ਕਿਤੇ ਡਿਊਟੀ ਲਈ ਵੀ ਅਸੀਂ ਪਲੇ ਕਰਨਾ, ਸਾਡਾ ਆਲ ਇੰਡੀਆ ਬੈਂਕਾਂ ਦੇ ਕੰਪੀਟੀਸ਼ਨ ਹੁੰਦੇ ਆ ਵੀ ਤੁਸੀਂ ਸਾਨੂੰ ਇਹ ਨਾਟਕ ਖਿਡਵਾ ਦਿਓ ਸੱਸੀ ਪੁੰਨੂ, ਉਹਨਾਂ ਨੂੰ ਖਿਡਵਾਉਣ ਵਾਸਤੇ ਫਿਰ ਮੈਨੂੰ ਇਹ ਰੀਰਾਈਟ ਨਵੇਂ ਸਿਰੇ ਤੋਂ ਲਿਖਣਾ ਪਿਆ, ਔਰ ਫਿਰ ਮੈਂ ਥੋੜ੍ਹਾ ਜਿਹਾ ਸੋਚਿਆ ਇਹਦੇ 'ਚ ਬਰੀਕੀ 'ਚ ਕੰਮ ਕੀਤਾ ਜਾਵੇ, ਔਰ ਮੈਨੂੰ ਪਤਾ ਕਿ ਉਹ ਇਹ ਸਵਾਲ ਪੁੱਛਣਗੇ ਡਾਕਟਰ ਨੀਲਮ ਮਾਨ ਸਿੰਘ ਹੋਣਾ ਕੋਲੋਂ ਤੇ ਡਾਕਟਰ ਸੁਰਜੀਤ ਪਾਤਰ ਹੋਣਾ ਕੋਲੋਂ, ਕਿਉਂਕਿ ਇਹਨਾਂ ਦੀ ਜਿਹੜੀ ਮਾਸਟਰੀ ਆ ਪਾਤਰ ਸਾਹਿਬ ਦੀ ਟ੍ਰਾਂਸਲੇਸ਼ਨ 'ਚ ਬਹੁਤ ਲਾਜਵਾਬ, ਇੰਨੀ ਸ਼ਾਨਦਾਰ ਅਡੈਪਟੇਸ਼ਨ, ਭਾਵੇਂ ਫਰੈਂਚ ਪਲੇ ਹੋਣ, ਭਾਵੇਂ ਇੰਗਲਿਸ਼ ਹੋਣ, ਹਿੰਦੀ ਵਾਲੇ ਹੋਣ, ਤੇ ਉਹ ਕਰਕੇ ਡਾਕਟਰ ਨੀਲਮ ਮਾਨ ਸਿੰਘ ਚੌਧਰੀ ਲਈ ਰਲ ਕੇ ਟੀਮ ਕਰਦੀ ਰਹੀ ਆ ਕੰਮ, ਤੇ ਮੈਨੂੰ ਸੀਗਾ ਵੀ ਇਹ ਪਲੇ ਕਿਉਂਕਿ ਜਿਹੜੀ ਸੱਸੀ ਸੀਗੀ ਤਾਂ ਉਹ ਸੀਗੀ ਸਿੰਧ ਤੋਂ, ਤੇ ਜਿਹੜਾ ਪੁੰਨੂ ਸੀਗਾ ਉਹ ਕੇਚ ਮਕਰਾਨ ਯਾਨੀ ਉਹ ਬਲੋਚਿਸਤਾਨ ਤੋਂ ਸੀ। ਅੱਛਾ ਮੇਰੇ ਨਾਲ ਪ੍ਰੋਬਲਮ ਹੈ, ਨਾ ਤਾਂ ਮੈਨੂੰ ਸਿੰਧੀ ਆਉਂਦੀ ਸੀ ਤੇ ਨਾ ਹੀ ਬਲੋਚੀ ਆਉਂਦੀ ਸੀ, ਹੁਣ ਕਰੀਏ ਕੀ? ਅਸੀਂ ਕਿਹਾ ਵੀ ਚਲੋ ਜੇ ਕੋਈ ਕਿਸੇ ਮਾਹਰ ਤੋਂ ਜਾ ਕੇ ਸਿੱਖਦੇ ਵੀ ਆ ਜਾਂ ਉਹਨਾਂ ਕੋਲ ਲੈਂਦੇ ਆ ਕੁਛ ਲੈਸਨਸ ਜਾਂ ਤੇ ਪਰ ਲੋਕਾਂ ਨੂੰ ਨਹੀਂ ਸਮਝ ਆਉਣੀ ਗੱਲ, ਅਸੀਂ ਮੈਂ ਇੱਦਾਂ ਕੀ ਕੀਤਾ ਵੀ ਜਿਹੜਾ ਸੱਸੀ ਵਾਲਾ ਪੋਰਸ਼ਨ ਸੀਗਾ ਸਟਾਰਟਿੰਗ ਦਾ ਅਸੀਂ ਸਿੰਧ ਵਾਲੀ ਤੋਂ ਉੱਥੋਂ ਰੱਖੀ, ਕਿਉਂਕਿ ਸਾਡੇ ਇੱਥੇ ਪੰਜਾਬ 'ਚ ਨਹੀਂ ਤੇ ਬਾਕੀ ਕਾਫੀਆਂ ਕੁਆਲੀਆਂ ਮਸ਼ਹੂਰ ਨੇ, ਤਾਂ ਇੱਕ ਸਿੰਧੀ ਕੁਆਲੀ ਬੜੀ ਮਸ਼ਹੂਰ ਆ, ਉਹ ਲਾਲ ਮੇਰੀ ਪੱਤ ਰੱਖਿਓ ਝੂਲੇ ਲਾਲ ਸੇਵਣ ਦਾ ਸਖੀ ਸ਼ਬਦ, ਤੋਂ ਸੇਵਣ ਵਾਲੀ ਸਰਕਾਰ ਦੀ ਉੱਥੋਂ ਕਿਉਂਕਿ ਉਹਦੇ ਰਾਜੇ ਦੇ ਬੱਚਾ ਨਹੀਂ ਸੀ ਹੁੰਦਾ, ਤੇ ਉੱਥੋਂ ਕਾਫੀ ਉਹਦੀ ਦਰਗਾਹ 'ਤੇ ਜਾਂਦਾ ਤੇ ਕੁਆਲੀ ਚੱਲਦੀ ਹੁੰਦੀ ਹੈ, ਤੇ ਉਹ ਸਿੰਧਣ ਦਾ ਥੋੜ੍ਹਾ ਜਿਹਾ ਅਸੀਂ ਟੱਚ ਦੇ ਕੇ ਬਾਕੀ ਸਾਰੀ ਜਿਹੜੀ ਇਹ ਸਿਲਸਿਲਾ ਉਹ ਸਾਰਾ ਅਸੀਂ ਕੇਂਦਰੀ ਟਕਸਾਲੀ ਪੰਜਾਬੀ ਬੋਲੀ 'ਚ ਰੱਖਿਆ। ਤੇ ਜਿਹੜੇ ਪੁੰਨੂ ਵਾਲੇ ਭਰਾ ਸੀਗੇ, ਹੁਣ ਪਸ਼ਤੋ ਬਲੋਚੀ ਸਾਨੂੰ ਨਹੀਂ ਆਉਂਦੀ, ਫਿਰ ਅਸੀਂ ਕਿਹਾ ਵੀ ਉਹ ਬੋਲੀ ਰੱਖੀਏ ਵੀ ਜਿਹੜੀ ਲੋਕੀ ਸਮਝ ਜਾਣ ਈਜ਼ੀਲੀ। ਫਿਰ ਮੁਲਤਾਨੀ ਸਰਾਇਕੀ ਇੱਕ ਟੱਚ ਹੈਗਾ, ਤੇ ਸਾਡੇ ਬਹੁਤ ਸਾਰੇ ਲੋਕ ਜਿਹੜੇ ਪਾਰਟੀਸ਼ਨ ਵੇਲੇ ਉਧਰੋਂ ਆਏ ਨੇ, ਬਾਵਲਪੁਰ ਮਿੰਟ ਗੁਮਰੀ ਉਸ ਸਾਈਡ ਤੋਂ, ਤੇ ਉਹ ਇੱਥੇ ਆਮ ਘਰਾਂ ਦੇ ਵਿੱਚ ਖਾਸ ਤੌਰ 'ਤੇ ਰੋਹਤਕ ਵਾਲੀ ਬੈਲਟ ਤੇ ਹੋਰ ਉਹ ਬੋਲਦੇ ਆਰਾਮ ਨਾਲ ਇੱਦਾਂ ਦੀ। ਸਾਡੇ ਬਾਬੇ ਫਰੀਦ ਦੀ ਬਾਣੀ ਇੱਕ ਫਿੱਕਾ ਨਾ ਗਲਾਏ ਸਭਨਾ ਮੈਂ ਸੱਚਾ ਧਣੀ ਮਾਨਕ ਸਾਹਿਬ ਬੋਲ, ਤੇ ਉਹ ਖਰ ਗੁਰਬਾਣੀ 'ਚ ਤਾਂ ਕਈ ਭਾਸ਼ਾਵਾਂ ਆ, ਲੇਕਿਨ ਇਹ ਭਾਸ਼ਾ ਦਾ ਵੀ ਬੜਾ ਉਹਦੇ ਵਿੱਚ ਮਹੱਤਵ ਆ, ਤੇ ਮੈਂ ਕਿਹਾ ਵੀ ਫਿਰ ਇਹਨਾਂ ਦੀ ਜਿਹੜੀ ਜ਼ੁਬਾਨ ਆ ਇਹ ਆਪਾਂ ਮੈਂ ਇਹ ਰੱਖਦਾ ਵਾਂ, ਤੇ ਉਹ ਫਿਰ ਅਸੀਂ ਉਹ ਮੁਕਾਲਮੇ ਤੇ ਕੋਈ ਕੰਸਲਟ ਕਰਕੇ ਕੁਛ ਡਿਕਸ਼ਨਰੀਜ਼ ਤੇ ਇਹ ਤੇ ਉਹ ਅਸੀਂ ਉਹਨਾਂ ਦਾ ਪੋਰਸ਼ਨ ਇੱਦਾਂ ਬਣਾਇਆ, ਤੇ ਇੱਦਾਂ ਫਿਰ ਇਹ ਸੱਸੀ ਪੁੰਨੂ ਜਿਹੜਾ ਪਰਟੀਕੂਲਰ ਇੱਦਾਂ ਫੋਰਮ 'ਚ ਆਇਆ ਜੀ। What a great journey it was. Nisha ji, I'll come to you, and we all would like to know that you are in fact congratulations, back-to-back shows and back-to-back adaptations. So why did you think of translating this particular play? Okay, thank you, Jupinder. There's a story attached to it. What happened was I was sitting with my elder daughter who was hosting the show also earlier, and we were talking about modern love, and we got talking and I asked her that what tales do you know from the literature, and she said, I know Romeo and Juliet, I know all of them. I said, what about India? She said, Mom, I know Heer Ranja. I said, and? I said, do you know Sassi Punnu? Do you know Sahiba Mirza? She says, who? And that was stuck in my mind, that when she said who. So what happened was, when in the last production we were rehearsing with Sir very kindly, he gave me a signed copy of Sassi Punnu, and I was very happy because I wanted to read it.
When I opened the book, it was in Punjabi, and it is my handicap that I can speak a little bit of Punjabi, but I can't read it. So that book was kept on the shelf for days. And then I requested one day, Balkar sir, please come to my office if you have time, have a cup of coffee, and please when we play to see, keh ke suna do ek baar. तो उन्होंने फर्स्ट पेज तो लैके लास्ट पेज तक वो सारा प्ले साडे मेरी टीम दे नाल साडे नाल डिक्टेट किया ते इस कुछ इस तरह सुनाया कि we were all mesmerized, we had goosebumps and we immediately wanted to do it. So we requested sir that sir, can we do it, because it is not easy to take a piece of such fine piece of literature and dare to translate it, and the kind of fine nuances and the writings and the sensitivity of writing, the vulnerability of his writing, to translate into the emotion, the right emotion, was a challenge for our team. I could not read Punjabi. I told Lakhvinder Singh of our team to audio record the whole play. He audio recorded each scene, 21 scenes, and after that Rajan Bateja, who's MA in English, he has got the command on English, the written English. He typed the whole thing. And then we improvised on each and every page, on each emotion. We got back to sir. He checked each and everything. We again read it. And that's how this book came into the picture. And thanks to Abhishek Publication who agreed to publish it. So that's how it came into the picture, and that's how the book is in our hands today. Thank you, Jupinder. This was the journey behind the book. Well, I'm sure you're not going to stop at that. Any future plans which you would like to disclose at this moment? Yes, since we do theatre with the local schools here, we did it to have the wider audience and outreach for the Punjabi literature for each and every school in the city who are dominant in English and every other language, but we really want them to be connected to our own roots also. So very much this plan is there that in future, in December, we are doing the founders of a very established school with the 9th class kids, 140 kids, and we are doing SASSI PUNNU with them. Thank you. Balkar ji. I would like to add something more. ਸਾਡਾ ਫਿਰ ਮੈਨੂੰ ਉਹਨਾਂ ਨੇ ਕਹਿਣਾ ਪੰਜਾਬੀ 'ਚ ਬੋਲੋ, ਮੈਂ ਜਿਹੜਾ ਆਹ ਖਿੱਤਾ ਹੈ ਮੋਹਾਲੀ, ਪੰਚਕੂਲਾ, ਚੰਡੀਗੜ੍ਹ, ਟਰਾਈ ਸਿਟੀ, ਇਹਦੇ 'ਚ ਜਿਹੜੀ ਸਾਡੀ ਸਟੇਟਾਂ ਨੇ ਸੁਸਾਇਟੀ ਦੀਆਂ, ਉਹਦੇ 'ਚ ਇੱਕ ਸਟੇਟਾ ਹੈਗਾ ਜਿਹਨੂੰ ਅਸੀਂ ਕਹਿੰਦੇ ਇਲੀਟ ਕਲਾਸ, ਔਰ ਜਿਨ੍ਹਾਂ ਦੇ ਬੱਚੇ ਕਨਵੈਂਟ 'ਚ ਪੜ੍ਹਦੇ ਨੇ, ਔਰ ਕੁਝ ਸਾਡੇ ਹਰਿਆਣੇ ਦੇ ਜਿਹੜੇ ਬੱਚੇ ਜਿੱਥੇ ਪੰਜਾਬੀ ਯਾਨੀ ਗੁਰਮੁਖੀ ਸਕ੍ਰਿਪਟ ਜਿੱਥੇ ਨਹੀਂ ਪੜ੍ਹੀ ਜਾਂਦੀ, ਉਹਨਾਂ ਨੂੰ ਬੜੀ ਮੁਸ਼ਕਿਲ ਆਉਂਦੀ ਹੈ। ਤੇ ਅਸੀਂ ਕੀ ਕਰਦੇ ਹਾਂ ਵੀ ਪਿੱਛੇ ਸਾਨੂੰ ਸੀਗਾ ਵੀ ਅਸੀਂ ਕੁਝ ਪੰਜਾਬ ਦੇ ਜਿਹੜੇ ਲੋਕ ਨਾਚ ਨੇ ਉਹ ਅਸੀਂ ਸਿਖਾਉਂਦੇ ਰਹੇ ਹਾਂ, ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਨੇ ਬਿਹਾਰ ਤੋਂ, ਯੂਪੀ ਤੋਂ, ਹੋਰਾਂ ਤੋਂ, ਉਹਨਾਂ ਨੂੰ ਖੈਰ ਅਸੀਂ ਹਿੰਦੀ 'ਚ ਦੱਸ ਦੁੱਸ ਕੇ ਉਹ ਬਹੁਤ ਇੰਜੋਏ ਕਰਦੇ ਉਹਦੇ ਘਰ ਵਿੱਚ ਪੰਜਾਬੀ ਬੋਲਣੀ ਅਸੀਂ ਲਾ ਦਿੱਤੇ ਉਹਨਾਂ ਦੇ ਬਾਪੇ ਨੂੰ। ਤੇ ਅੱਛਾ, ਪਰ ਮੁਸ਼ਕਿਲ ਆਉਂਦੀ ਸੀ ਵੀ ਇਸ ਜਿਹੜੀ ਆਹ ਸਟੇਟਾ ਹੈਗਾ ਸੁਸਾਇਟੀ ਦਾ, ਇਹਨਾਂ ਨੂੰ ਕਿੱਦਾਂ ਹੱਥ ਪਾਇਆ ਜਾਵੇ। ਪਰ ਅਸੀਂ ਚਾਹੁੰਦੇ ਵੀ ਸਾਡੇ ਪੰਜਾਬੀ ਕਲਚਰ ਨਾਲ ਵੀ ਉਹਨਾਂ ਨੂੰ ਜੋੜੀਏ ਤੇ ਆਪਣੀ ਇਸ ਰਹਿਤਲ ਨਾਲ ਵੀ। ਅੱਛਾ, ਉਹ ਕਹਿੰਦੇ ਨੇ ਅਸੀਂ ਸਾਨੂੰ ਸਮਝ ਆ ਜਾਂਦੀ ਹੈ ਤੁਹਾਡੀ ਗੱਲ, ਤੁਸੀਂ ਕੀ ਕਹਿੰਦੇ ਹੋ, ਪਰ ਅਸੀਂ ਪੜ੍ਹ ਨਹੀਂ ਸਕਦੇ ਤੇ ਅਸੀਂ ਬੋਲ ਨਹੀਂ ਸਕਦੇ। ਫਿਰ ਇਹ ਜਿਹੜਾ ਨਿਸ਼ਾ ਜੀ ਨੇ ਰਿਜ਼ੋਲਟ ਕੀਤਾ ਕਿ ਡਾਇਲੌਗਸ ਮੁਕਾਲਮੇ ਜਿਹੜੇ ਸਾਰੇ ਉਹ ਸਾਰੇ ਲਿਖ ਦਿੱਤੇ ਇੰਗਲਿਸ਼ ਟ੍ਰਾਂਸਲੇਸ਼ਨ ਕਰਕੇ, ਉਹਨਾਂ ਦੀ ਹੋ ਗਈ ਟ੍ਰਾਂਸਲੇਸ਼ਨ। ਹੁਣ ਜਿਹੜੀ ਇਹਦੇ ਵਿੱਚ ਇਹ ਕਿਉਂਕਿ ਕਲਚਰ ਦੀ ਰਿਪਰੈਜ਼ੈਂਟੇਸ਼ਨ ਇਸ ਸਟੋਰੀ ਬੇਸਡ, ਤਾਂ ਇਹਦੇ 'ਚ ਲੋਕ ਖੇਡਾਂ ਨੇ ਬੜੀਆਂ, ਔਰ ਇਹਦੇ ਵਿੱਚ ਕਿੱਕਲੀਆਂ ਤੋਂ ਲੈ ਕੇ ਤੇ ਦੂਜੇ ਫਿਰ ਲੋਕ ਨਾਚ ਨੇ, ਗਿੱਧਾ, ਭੰਗੜਾ, ਸਿੱਠਣੀਆਂ, ਔਰ ਬੜਾ ਕੁਛ ਹੈ, ਸਾਡਾ ਸਾਰਾ ਕਲਚਰ ਹੈ ਇਹਦੇ 'ਚ। ਤੇ ਉਹ ਫਿਰ ਅਸੀਂ ਇਹਨਾਂ ਨੇ ਐਜ਼ ਇਟ ਇਜ਼ ਰੋਮਨ ਅੱਖਰਾਂ 'ਚ ਲਿਖ ਦਿੱਤਾ, ਯਾਨੀ ਕਿ ਅਸੀਂ ਬਚਾਉਣਾ ਤਾਂ ਵਿਰਾਸਤ ਆਪਣੀ ਉਹ ਸੀਗੀ ਨਾ, ਤੇ ਸਾਨੂੰ ਸੀ ਵੀ ਇਹ ਗੁਰਮੁਖੀ ਨਾਲ ਕੋਈ ਪੜ੍ਹੀ ਨਹੀਂ ਜਾਣੀ। ਤੇ ਸਾਨੂੰ ਇਸ ਗੱਲ ਨੇ ਮਜਬੂਰ ਕੀਤਾ, ਜਦੋਂ ਅਸੀਂ ਫਿਲਮਾਂ ਦੇਖਦੇ ਹਾਂ ਤੇ ਫਿਲਮਾਂ ਜਦੋਂ ਸ਼ੂਟ ਕਰਦੀਆਂ ਨੇ, ਜਸਮੀਰ ਗਿੱਲ ਹੋਣੀ ਹੋਰ ਇੱਥੇ ਬੜੇ ਆਰਟਿਸਟ ਬੈਠੇ ਨੇ, ਤੇ ਉਹ ਆਪਾਂ ਨੂੰ ਜਿਹੜੀ ਸਕ੍ਰਿਪਟ ਦਿੰਦੇ ਨੇ ਉਹ ਰੋਮਨ ਅੱਖਰਾਂ 'ਚ ਲਿਖੀ ਹੁੰਦੀ ਹੈ। ਉਹ ਅਸੀਂ ਆਪਣੇ ਹਿਸਾਬ ਨਾਲ ਸਾਨੂੰ ਕਹੋਗੇ ਜੇ ਪੰਜਾਬੀ ਆ ਤੁਸੀਂ ਪੰਜਾਬੀ ਕੋਈ ਠੇਠ ਆ ਤੁਸੀਂ ਪੜ੍ਹ ਕੇ ਬੋਲ ਲੈਂਦੇ ਹਾਂ, ਤੇ ਅਦਰਵਾਈਜ਼ ਬਾਲੀਵੁੱਡ ਵਾਲੇ ਵੀ ਇੱਦਾਂ ਹੀ ਕਰਦੇ ਆ, ਰੋਮਨ ਅੱਖਰਾਂ 'ਚ ਲਿਖ ਕੇ ਹਿੰਦੀ ਸਕ੍ਰਿਪਟ ਦੇ ਦਿੰਦੇ ਆ। ਤੇ
ਉਰਦੂ ਦਾ ਕਿਉਂਕਿ ਚੱਲਣ ਚਲੋ ਸਿਆਸਤ ਦੀ ਭੇਂਟ ਚੜ੍ਹ ਗਿਆ 47 ਦੇ ਵਿੱਚ ਸਾਡਾ ਆਹ ਖਿੱਤਾ, ਅਦਰਵਾਈਜ਼ ਜੇ ਉਰਦੂ ਇੱਥੇ ਹੁੰਦਾ ਅੱਜ ਵੀ ਤੇ ਮੈਂ ਕਹਿੰਦਾ ਵੀ ਸਾਡੀ ਪੰਜਾਬੀ ਵੀ ਸਾਰਿਆਂ ਦੀ, ਹਿੰਦੀ ਵੀ ਸਾਰਿਆਂ ਦੀ ਬਹੁਤ ਵਧੀਆ ਬਣ ਜਾਂਦੀ, ਕਿਉਂਕਿ ਜਦੋਂ ਬੋਲਦੇ ਖੱਖੇ ਪਰ ਬਿੰਦੀ ਖੁਸ਼ੀ ਨਾਲ, ਅਸੀਂ ਖੁਸ਼ੀ ਨਾਲ ਬੋਲਦੇ ਨਹੀਂਗੇ, ਅਸੀਂ ਕਾਇਦ ਕੈਂਚੀ ਕੇਊ ਵਾਲੇ ਅੱਖਰ ਪੰਜਾਬੀ 'ਚ ਉੱਦਾਂ ਬੋਲਦੇ ਨਹੀਂਗੇ, ਹੈ ਨਾ। ਉਹ ਸਾਨੂੰ ਅਜੀ ਜ਼ਰੂਰ ਜ਼ਰੂਰੀ ਤੇ ਜੇ ਕੋਈ ਬੋਲਦਾ ਉਹਨੂੰ ਟੋਕ ਯਾਰ ਤੂੰ ਇੱਦਾਂ ਕਰ, ਬਿੰਦੀ ਨਾਲ ਕਿਉਂ ਨਹੀਂ ਬੋਲਦੇ ਜਿਸ ਨਾਲ ਉਹ ਕਦੇ ਨਹੀਂ, ਪੰਜਾਬੀ ਤਾਂ ਇੱਦਾਂ ਹੀ ਬੋਲਦੇ ਆ, ਯਾਨੀ ਅਸੀਂ ਉਹ ਗਲਤ ਹੀ ਧਾਰਨਾ ਇੱਦਾਂ ਹੀ ਚਲਾਈ ਗਈ। ਸੋ ਉਸ ਕਲਾਸ ਨੂੰ ਸਾਨੂੰ ਸੀ ਵੀ ਅਸੀਂ ਆਪਣੀਆਂ ਚੀਜ਼ਾਂ ਜਿਹੜੀਆਂ ਵਿਰਾਸਤੀ ਨੇ, ਅਮੀਰ ਵਿਰਸਾ ਵਾ ਸਾਡਾ, ਅਸੀਂ ਉਹਨਾਂ ਤੱਕ ਕਿੱਦਾਂ ਪਹੁੰਚਾਈਏ। ਤੇ ਉਹਦੇ ਲਈ ਫਿਰ ਮੈਨੂੰ ਜਿਹੜਾ ਨਿਸ਼ਾ ਜੀ ਦਾ ਆਈਡੀਆ ਉਹ ਬੜਾ ਚੰਗਾ ਲੱਗਾ ਵੀ ਅਸੀਂ ਜਿਹੜੇ ਉਹਦੇ 'ਚ ਗੀਤ ਨੇ, ਲੋਕ ਗੀਤ ਨੇ, ਲੋਕ ਖੇਡਾਂ ਨੇ, ਉਹ ਅਸੀਂ ਸਿਰਫ ਰੋਮਨ ਅੱਖਰਾਂ ਦੇ ਵਿੱਚ ਐਜ਼ ਇਟ ਇਜ਼ ਰੱਖੀਆਂ, ਲੇਕਿਨ ਮੁਕਾਲਮੇ, ਡਾਇਲੌਗ ਤੇ ਉਹਨਾਂ ਦੀ ਜਿਹੜੀ ਐਕਸਪਲੇਨੇਸ਼ਨ ਆ ਜਾਂ ਕਿਵੇਂ ਕਰਨਾ, ਕਿੱਦਾਂ ਕਰਨਾ, ਉਹ ਸਾਰਾ ਅੰਗਰੇਜ਼ੀ ਦੇ ਵਿੱਚ ਇਹਨਾਂ ਨੇ ਕਰ ਦਿੱਤਾ ਸੀ। I think you're very right in saying the differences in culture and language and the challenges, and this is the best time to invite Neelam Mann Singh ma'am ji into the discussion. She has adapted so many French plays into the local languages and has taken those plays to very wider audience. And today here we are a Punjabi play where just saw its performance and a book in English language. So ma'am, what are the challenges to adapt something from a different language and culture, and how do you make it your own? What are the challenges and how do you make it your own? एक सवाल विच बहुत सारे सवाल जुड़े हुए हैं। How do I claim it? How do I make it my own? How do I transport it into a different locale? मेरे ख्याल है सारी जो सिचुएशंस तुसी मेंशन कीती है वो इस करके पॉसिबल हुई है कि क्योंकि मेरे नाल पातर जी ਅਸੀਂ ਇਕੱਠੇ ਕੰਮ ਕਰਦੇ ਸੀ और ਕਰਦੇ हाँ और करांगे अगे भी कोई हो गया 30 तो 30 साल। and I think कदी तुसी चूज ओह जे प्ले करते हो जिन्हां विच पॉसिबल होए कि वो ट्रैवल कर सकन। लाइक फॉर एग्जांपल जब मैं नागमंडला सब तो पहले मेरे ख्याल है जिहड़ा वड्डा प्रोडक्शन सी जो पातर जी ने जिसका अनुवाद किया वो कन्नड़ का प्ले सी, विच मीनस कि सोर्स लैंग्वेज तो सी ट्रांसलेट नहीं किया, साडी टारगेट लैंग्वेज पंजाबी सी पर सोर्स लैंग्वेज कन्नड़ सी। हुण वो अंग्रेजी साडा रेफरेंस पॉइंट सी, उन्हों पंजाबी विच किस तरह पातर जी ने बनाया वो सवाल पातर जी बहुत वधिया तरीके नाल जवाब दे सकणगे। पर मैनू ये पता है जब गिरीश कर्नाड ने प्ले देखिया, कारण जी जो कर्नाटका तो है उन्होंने म्यूजिक किया, गिरीश कर्नाड का कन्नड़ में लिखिया होया नाटक सी। What was interesting is that उन्होंने शो फिक्स किए for us to travel to Karnataka. We went to Regd, Sagar, Udupi, Mysore, Bangalore of course. मतलब वो जी धारवाड़ वो जी जगह के जिथे सारे ज्ञानपीठ अवार्ड विनर्स भी रहते हैं। So these are very literal cities. Girish Karnad said to me after he saw the shows कि हुण मैं चाहता कि मैं पातर जी का पंजाबी अनुवाद कन्नड़ विच दोबारा करा। So this was a great compliment. मतलब जरूरी नहीं कि पंजाबी जाननी जो पंजाबी अच्छी तरह जाने वो यो अनुवाद कर सकते। I don't think that's a given. I don't think because one is a Punjabi professor he makes a good translator. Translation is also an art by itself. वो अपने विच एक कला है. It is an intermediary. It is not an intermediary activity. It's like the Trojan horse. तुसी Trojan horse का सुनिया होएगा कि जिथे एक familiar नो unfamiliar जुबान विच उनको किस तरह familiar बनाना है। और दूसरी गल पातर जी को पता है कि
एक्टर के मूँह विच लफज किस तरह बैठते हैं, वो एक खासियत बहुत ही यूनिक अनयूजुअल। और बहुत सारे ट्रांसलेटर्स जो मैं देखती हाँ, कभी कोई होर प्ले देखा जो एक लैंग्वेज तो दूसरी लैंग्वेज में उसका अनुवाद हुए है, एक स्टिफनेस जी है उस जुबान में। बट पातर जी knows how to make it move, how to make it come alive. I remember when we were doing Nagamandala, Girish Karnad का play, पता नहीं किसी वाकिफ हो उस play ना या नहीं, but it's about a woman who is brutalized by a husband, उन्होंने घर विच बंद करके रखते हैं, एक औरत आंदी है पिंड दी, वो उन्होंने एक जड़ी बूटी देंदी है जिस कहती तू अपने पति को खिलाएंगी ते वो तेरा आशिक बन जाएगा। पर जब सब्जी बनाती है तो देखती है विचों लाल अग दियां लपटां निकल रही हैं और वो घबरा जाती है और वो जाके सुट आती है एक सप दे बिल विच, and suddenly a snake comes out, licks it and becomes the perfect lover. So in the time there's a brutal husband and at night there is a perfect lover. कितने ना कितने I didn't see it as two actors. I saw it as कि जीन वास्ते सानू अपने सुपने चाहिए, अपने illusions चाहिए, कल्पना दी दुनिया ते रोजमर्रा दी दुनिया विच की अंतर है, कल्पना भी ते मेरे अंदरों ही आंदी है। So I saw it as the duality of human nature and the thin line between illusion and delusion, the world of the real and the world of the imagination. So मैनू वो बड़ा एक metaphysical concept लग्या। फिर मैं पातर जी नू जद दसे इसे सप्पा दी कहानी, मेरे को नहीं होएगी सप्पा दी कहानी, हाँ। फिर I think somewhere during conversation he said करना कि तू है का चल मैं translate कर देता, and he did such a perfect, brilliant, extraordinary that he made it a new play because he put layers and layers of meaning into it, which मतलब जो play with C but they had not been pulled out. Pattar ji had the capacity to pull out those layers and enrich the text, and that is why Girish Karnad said that उनमें पंजाबी दा मैं कन्नड़ विच करांगा, तो I think it was a great compliment. The other one, then I'll hand over the mic to Pattar ji. फिर यरमा कीता, it was by Federica Garcia Lorca, a Spanish playwright. पातर जी कहने कि मैंने पंजाबी का प्ले लगता है, मैंने लगता ही नहीं कि स्पेन का प्ले है क्योंकि फार्मिंग कम्युनिटी बारे है। इट वाज अ फोक टेल, इट वाज अबाउट फार्मिंग। जो भी इमेजरी सी कविता विच, जो भी इमेजरी सी स्क्रिप्ट विच, अगेन सोर्स लैंग्वेज तो नहीं असी कीता क्योंकि लिखा गया सी स्पैनिश विच। लॉर्का दे भरा ने उस विच अंग्रेजी का अनुवाद किया, पातर जी ने अंग्रेजी दे स्क्रिप्ट तो पंजाबी विच कीता। So it was like multiple languages that you were traveling through. जब मैं लंदन में जो शो कीते ते पातर sorry I beg your pardon, Lorca's girlfriend came, the way from where he became a poet, जो उन्होंने पहली कविता लिखी सी on a butterfly, which was actually as a eulogy to his beloved like SASSI PUNNU। तो उन्होंने क्या कि एक ही भाषा विच सी, मैं तो बिल्कुल लग रहा सी जैसे मैं स्पेनिश सुन रही हाँ। The whole cadence, the whole sound quality was so Spanish. So languages are connected in many intricate and complex ways. They are not such simple. Translation is not a simple activity. It is an art form by itself. I remember many years ago I read, if a writer has to be brilliant, जो लिखता है, he's got to be brilliant. Got to already give that as a given. But a translator has to be a genius.
because he has not only got to enter into the mind of the writer, but he's got to enter into the mind of the writer in such a way that he claims it through his own experience. कि अपना तजर्बा, अपनी समझ, अपने लोकेशन दी समझ, अपनी कॉन्टेक्स्ट दी समझ, उस कंटेंट नू अपना किस तरह बनाना है. That is why I use the imagery of the Trojan horse. Unfamiliar but made familiar. Alien but made your own. So I think we've had a wonderful relationship, collaboration. Then he has not only translated plays, but he's also written plays, Pattarji, which is a dimension which needs to be projected much more. Sometimes I would tell him, I remember telling him, Pattarji, मैं कुछ करना चाहती हूँ खाने पीने उठे, cooking. I would have live cooking on the stage. He said, कुछ the idea दियो. मैं के नहीं, I want कि लंगर होए, एक बड़ा जा किचन होए, उधर पकौड़े भी तले जान, जलेबियाँ भी बनन, रोटी भी बने. That's mouth-watering. किचन का था. लोगों को खाना भी परोसिया जाए. इसे फिर ते लगता है मैंने करची ना लिखना पेगा प्ले. And it was very interesting कि जो भी सारी conversations हुई in private was actually incorporated in the text. So the personal became public, the private went into a performance space. So there was this wonderful, what you would call fluid kind of relationship that we had with narrative. एक इन्होंने होर प्ले लिखा सिब्बो इन सुपरमार्केट, and he would say कुछ ते दियो ना, कुछ ते आइडिया दियो, because मैं भी पीछे पै जाती हूँ हाथ धो के. पातर जी नु पकड़ना आसान नहीं. You have to actually have a one-point program. Pattar or nobody else. That's very true. I have personal experience about this. So, because we know that he is so special, he is so spectacular, he is the voice of Punjab. मैं जब पंजाब विच पहली बारी आई चंडीगढ़ विच, चंडीगढ़ रहना शुरू किया, मैं उन्हां दी कविता, this was the height of the brutalization of the state and militarization and you know the whole upheaval that was happening in the state of Punjab. इन्हां दी कविता जब मैं सुनी, नजर लगी पंजाब नू, एदी नजर उतारो, लेके मिर्चा कौड़ियां, मतलब I was completely half crazed by that language, by the poetry of it. And then one more play, I'm so sorry Pattar ji, I'm taking up all your time. We did Fedra by Jean Racine. उदे एक हैगा एक पैराग्राफ जो सारे फ्रांस के लोग ना, जिस तरह असी शेक्सपियर या कबीर या बाणी तो तुक्का मौके ते शेयर कर दिया, ऐसे ही रसीन की एक हैगी है पोएम के आई लुक्ड, आई वॉच्ड, आई वंडर्ड, यू नो. और पातर जी ने क्या, मैं पहली बारी उन्हें जब देखा सा, जब मेरे साथ रुक गए, लर्जा गई मैं कमी ते कम के पथरा गई मैं. The French went crazy over it. Even today, the play was done 20 years ago or 22 years ago, I don't remember. But even today, people quote this to me. You know, when I meet my friends, they say, वो paragraph कभी नहीं भूलेगा. You know, it was पहली बार मैं देखी आज. Pattar can say it better. My Punjabi is also a little khasta. But yeah, I think it's best to hand over the mic to Voice of Punjab. And so, sir, I need not ask you anything on this. So, please tell us, you know, how difficult it is, and what is the collaboration she is, you know, such glorious examples she has given. So, प्यारे दोस्तों, मैं सोचता हूँ ना कि जी नीलम जहान ते ना हुंदी ਤਾਂ ਬਹੁਤ ਕੁਝ ਮੇਰੇ ਮਨ ਵਿੱਚ ਹੀ ਦਬਿਆ ਰਹਿ ਜਾਣਾ ਸੀਗਾ. ਤੇ ਮੈਂ ਕਵਿਤਾ ਲਿਖਦਾ ਰਹਿਣਾ ਸੀ ਤੇ ਜਿਹੜੇ ਥੀਏਟਰ ਨਾਲ ਜੋੜਨ ਵਾਲੇ ਮੈਨੂੰ ਨੀਲਮ ਜੀ ਆ. ਇੱਕ ਪਲੇ ਪਹਿਲਾਂ ਮੈਂ ਜਿਹਨੂੰ ਲੋਕਾਂ ਦਾ ਬਲੱਡ ਵੈਡਿੰਗ ਕੀਤਾ ਸੀ ਤੇ ਮੈਂ ਉਹ ਕਰਕੇ ਬਸ ਹਟ ਜਾਣਾ ਸੀਗਾ ਕਿ ਬਸ ਹੋ ਗਿਆ ਕੰਮ. तो पर नीलम एक माहौल का नाम है. तुसी यानी
जिस तरह नीलम आर्टिकुलेट है और जिस तरह मैं उन्होंने काम करदे देखा, चीज़ों को समझदे देखा। सो बहुत कुछ मैं इन्हें कि जिमें किसी ने लिखा है कि कोई सुनता तो हम भी कुछ कहते, मुद्दतें हो गई हैं चुप रहते। कि जो तो सुनने वाला होंगे ना कि मैं जो लिख रहा तो नीलम जी ਉਹਦਾ एक पैरा सुनते हैं तो जो उनका रिस्पॉन्स ਹੁੰਦਾ ਸੀਗਾ ਉਹ ਮੈਨੂੰ ਹੋਰ ਡੀਪਰ ਜਾਣ ਤੇ ਉਹ ਕਰਦਾ ਸੀ। ਸੋ ਇੱਕ ਮੇਰੇ ਲਈ ਇਦਾਂ ਦੀ ਗੱਲ ਸੀ ਕਿ ਮੇਰਾ ਇੱਕ ਪੁਨਰ ਜਨਮ ਹੀ ਸਮਝੋ ਕਿ ਥੀਏਟਰ ਦੇ ਜਹਾਨ ਚ ਇਹਨਾਂ ਦੇ ਰਾਹੀਂ ਹੋਇਆ। ਸੋ ਬਾਕੀ ਇਹਨਾਂ ਦੀ ਜੋ ਰਿਚਨੈਸ ਹੈ ਉਹ ਤੁਸੀਂ ਮੈਂ ਬਹੁਤ ਬੰਦਿਆਂ ਨਾਲ ਸ਼ੇਅਰ ਕਰਦਾ ਹੁਣ। ਇੱਕ ਇਹਨਾਂ ਨੇ प्ले किया जो डेस्टिमोना कि ओथेलो तो शेक्सपियर का सी लेकिन डेस्टिमोना टोनी मॉरिसन का प्ले मैं लूना पूरन लूना लिखा कि पूरन तो इस तरह डेस्टिमोना प्ले सी तो वो जिन्होंने देखा कि उसकी जो जिस तरह के इमेजेस ने उस प्ले दे सो वो हैरान करने वाले ने क्रिएटिव ते सो उस एक माहौल दे विच ही मैं कर सकिया। ते बाकी दूजा मेरा तरीका हुंदा सी कि मैं जो ब्लड वेडिंग करना सी तो मैं सब तो पहले करैक्टरां दे नाम बदल देना कि वो लियोनार्डो सीगा मैं उहदा नाम रखता लैम्बर। जो नाम बदलता फिर लैम्बर ने किथे इंग्लिश बोलनी सी फिर वो लैम्बर वांगी बोलिया ਤੇ ਉਹ ਸਾਰੀ ਸਥਿਤੀ ਨੂੰ ਬਦਲ ਕੇ ਦੂਜਾ ਹੁੰਦਾ ਸੀ ਕਿ ਇੱਕ ਜਗ੍ਹਾ ਜਿੱਦਾਂ ਜਰਮਾ ਚ ਨੀਲਮ ਜੀ ਕਹਿੰਦੇ ਕਿ ਉਹਦੇ ਚ ਇੱਕ ਲੋਰਕਾ ਨੇ ਵਰਤੇ ਸੀ ਕਿ ਜਿਹੜੀਆਂ ਨਾਲ ਕੱਪੜੇ ਧੋਂਦੀਆਂ ਇੱਕ ਜਗ੍ਹਾ ਸਾਰੀਆਂ ਕੁੜੀਆਂ ਤੋਂ ਇੱਕ ਗੀਤ ਗਾਉਂਦੀਆਂ ਉਹਨੂੰ ਛੇੜਨ ਲਈ ਗਾਉਂਦੀਆਂ ਜਰਮਨ ਜਿਹੜੀ ਜਾਨੀ ਜਿਹਦੇ ਬੱਚਾ ਨਹੀਂ ਹੋ ਰਿਹਾ ਤੇ ਉਹਨੂੰ ਕਹਿੰਦੇ ਕਿ ਯੂ ਆਰ ਸੈਂਡ ਯੂ ਆਰ ਬੈਰਨ ਏਦਾਂ ਦਾ ਕੁਝ ਗੀਤ ਗਾਉਂਦੀਆਂ। ਤੇ ਮੈਨੂੰ ਪੰਜਾਬੀ ਦਾ ਗੀਤ ਯਾਦ ਆ ਗਿਆ ਕਿ बेरिया बेर लग गए तेन कुछ ना लगा मुटियारे। सो मैं वो सारे कुछ भुल के फिर मैं यही गीत लिखा कि बेरिया बेर लग गए तेन वो लंबा गीत नीलम जी ने उसमें बहुत अच्छी तरह फिर वो कपड़े धोंदियां कपड़े निचोड़दियां वो सारे सीन बनाया। सो मेरे लिए इदा सीगा कि मैं ट्रांसलेशन मैं प्यार करदा ट्रांसलेट करन कि मैंने जो मैं कुछ भी नहीं कर रहा फिर होंदा कि चलो ट्रांसलेशन ही किया जाए कि वो तुहानूं थोड़ा जिहा एक बार फिर पोएट होने का एहसास दिंदा और बहुत वो अमीर करने वाला अनुभव हुंदा बहुत ज़्यादा कि तुहाडी भाषा नूं भी तुहाडी आत्मा नूं तुहाडे सोल नूं बहुत अमीर करने वाला अनुभव है अडैप्टेशन जां ट्रांसलेशन। सो कई चीज़ां करामात वांगी वापरदे जिवें ब्लड वेडिंग का मैं नाम रखा अग दे कलीरे कि अग दे कलीरे आया इदा कि जदों उस ब्याह की रात तैयारी हो रही है उन्होंने मतलब उसका ब्याह तरिया होया पर उसका लवर भी उत्थे आया होया क्योंकि रिश्तेदार उन्होंने ते उस रात बस उन्हें अंदर खाते वगैरह पे सी इत्थों दौड़ जाना ते जिहड़ी उन्हों की नौकरानी वो वाल वाह रही है तो समझा रही कि तू हूँ बेटी तू हूँ ब्याह कर लेना तू इस तो बिना किसी होर नहीं देखना ऐदा है ना। तो मेरे मन च जानी वो सिक्ख्या मैं चेंज करता कि अग दे कलीरे ना पाई नी मेरी फुल्लां दी एक टाणी चांदी दे पाला भावें ठूठी दे पाला भावें तू झूठी मुठी दे पाला किसी भी वस्त अनूठी दे पाला पर अग दे कलीरे ना पाई नी मेरी फुल्लां दी टाणी नाम से अग दे कलीरे शामिल होया। सो बाकी जिहड़ा सी कि मेरे लिए थिएटर पोइट्री मैं शायद करदा था लेकिन थिएटर मैं नीलम दे कंपनी लिए किया और उस प्रोसेस में इन्ना ज़्यादा मेरी आत्मा को उसने अमीर किया जो मैं बयान नहीं कर सकता कि जो इन्हां दी कमिटमेंट सी मैं देखा कि जहाँ तक उन्नी इंटेंसिटी इन्हां दी बच्चों प्रति होंगी है दूजी थिएटर प्रति जिन्ना मैं बच्चों प्यार करना देखा अपने बच्चों जहाँ थिएटर प्रति इन्ने पैशनेटली सोचना और इन्ने फिर ये कि इन्हां दी इनसाइट्स जिहड़ियां क्रिटिकल भी और इमेजिनेटिव भी वो बहुत एक बहुत समझो कि इन्होंने वर्ल्ड क्लास
ਤੇ ਅਸੀਂ ਥੀਏਟਰ ਪਰਸਨ ਮੰਨਦੇ ਹਾਂ ਕਿ ਇਹਨਾਂ ਦਾ ਚਰਚਾ ਇਸ ਲੈਵਲ ਤੇ ਉੱਚੀ ਪੱਧਰ ਤੇ। ਸੋ ਮੈਂ ਇਸ ਗੱਲ ਨੂੰ ਬੜਾ ਮਾਣ ਮਹਿਸੂਸ ਕਰਦਾ ਹਮੇਸ਼ਾ। तो ਅੱਜ ਦੀ जो जी बलकार ਅੱਜ ਦੇ ਦਿਨ ਬਾਰੇ मैं कुछ कहा। सो बहुत अच्छा लगा। निशा ਨੂੰ बहुत मुबारक कि इन्नी क्रिएटिवली इन्वॉल्वड है, इन्नी इंटेंसली इन्वॉल्वड है कामकार विच, पोइट्री च, थिएटर च, और बहुत रीझ नाल ते बहुत प्यार नाल काम करते हैं। तो बलकार ਨੂੰ ਆਪਾਂ ਸਾਰੇ ਜਾਣਦੇ ਹਾਂ ਦੀ ਕਿ ਬਲਕਾਰ ਵੀ ਇੱਕ ਊਰਜਾ ਦਾ ਸਮਝੋ ਪੁੰਜ ਹੈ, ਬੜਾ ਊਰਜਾ ਭਰਿਆ और प्यार भरिया, प्रेत भरिया, बेबाक, बहुत प्यारी शख्सियत, क्रिएटिव शख्सियत है। सो बाकी यदि मुस्कुराहट गल इन्हें आपे कहता भी हम जेडे असी घट मुस्कुराने हैं तो मैं छेड़न लिए एक शेर पढ़ देना कि तुम इतना जो मुस्कुरा रहे हो सो बहुत एक यानी कंबीनेशन भी बहुत पंजाबी इंग्लिश का अच्छा लगा। दूजी गल है कि एक बैंड थोड़ा जा ਵੱਖਰਾ है। आम तौर पर इंग्लिश तो पंजाबी ਨੂੰ ਚੀਜ਼ਾਂ ਆਉਂਦੀਆਂ ਜਾਂ ਹੋਰ ਭਾਸ਼ਾਵਾਂ ਤੋਂ ਆਉਂਦੀਆਂ, ਚਲੋ ਪੰਜਾਬੀ ਤੋਂ ਉਧਰ ਨੂੰ ਅਸੀਂ ਭਾਜੀ ਮੋੜੀ ਇਹ ਵੀ ਆਪਣੇ ਆਪ ਤੇ ਅੱਛੀ ਗੱਲ ਇਦਾਂ ਵੀ ਹੋਣਾ ਚਾਹੀਦਾ। ਔਰ ਮੇਰੇ ਮਨ 'ਚ ਬਲਕਿ ਕਦੀ ਕਦੀ ਇਦਾਂ ਵੀ ਹੁੰਦਾ ਕਿ ਜਿਹੜੇ ਸਾਡੇ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਆ ਨਾ, ਕਿ ਉਹਨਾਂ ਨੂੰ ਵੀ ਜ਼ਰੂਰ ਉਹਨਾਂ ਦੇ ਕੋਰਸ 'ਚ ਸ਼ਾਮਲ ਹੋਵੇ ਕਿ ਤੁਸੀਂ ਕੁਝ ਪੰਜਾਬੀ ਦੀਆਂ ਚੀਜ਼ਾਂ ਇੰਗਲਿਸ਼ 'ਚ ਅਨੁਵਾਦ ਕਰਨੀਆਂ। कि मतलब छोटिया पोएम्स दे दो कि पाव मॉडर्न पोइट्री जी है भाई वीर सिंह की छोटी पोएम पूवन सिंह की। सो उन्होंने एक इदा एक वो पंजाब नूं वध समझणगे और उस पोएम समझण लई पुछणगे भी इहदा की है, मापियां नूं पुछणगे, टीचर्स नूं पुछणगे, और एक साझ भी उन्होंने पंजाब नाल गहरी होएगी है ना। वो पंजाब दे रिदम नूं जानणगे कि ये सारा कुछ इधर भी चलता रहे कॉन्वेंट स्कूल, लेकिन ये कुछ शामिल होनी चाहिए। इस गल नाल बहुत ज़्यादा फर्क पैंदा कि जो बच्चा कोई उस चीज़ नूं अपनी उस धरती की लैंगुएज नूं इंग्लिश से कहण दी, उस नाल सानूं भी फायदा होगा कि बहुत चीज़ां अंग्रेजी में अनुवाद हो जाणगीआं इस बहाने। तो उन्हां बच्चिआं दी भी सांझ जिहड़ी पंजाबी नाल ते पंजाब नाल गहरी हो सकती है। सो बहुत थिएटर थे। सो मैं मेरे दोनों पासे बहुत थिएटर थे, बड़े बच्चे बैठे थे, एक पासे नीलम जी बैठे, एक पासे केवल बैठे, तो मैं अपनी अखा देख ही नहीं सकिया। मैं सोचा नीलम जी किवें देखदे होणगे इहनूं, केवल किवें देखदा होगा। सो मैं ਜਾਂ ਤਾਂ संगीत सुनता रहा, ਜਾਂ मैं ब्यूटी देखता रहा, ਜਾਂ मैं गीत सुनता रहा, पर बहुत अच्छा सारा माहौल लगा ਤੇ ਬਹੁਤ ਖੁਸ਼ੀ ਹੋਈ ਕਿ ਤੁਸੀਂ ਇੱਦਾਂ ਇਹ ਸਾਰੇ ਸ਼ਾਮਲ ਹੋਏ। ਇਹੋ ਜਿਹੇ ਦਿਨ, ਇਹੋ ਜਿਹੇ ਦਿਹਾੜੇ ਸਾਨੂੰ ਅਮੀਰ ਕਰਦੇ ਆ, ਸਾਡੀ ਰੂਹ ਨੂੰ ਸਿੰਜਦੇ, ਸਰਸ਼ਾਰ ਕਰਦੇ ਆ, ਸਾਨੂੰ ਹੋਰ ਨਜ਼ਦੀਕ ਲੈ ਕੇ ਆਉਂਦੇ ਆ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ थैंक्स अ लॉट जी। निशा जी one request from sir, I really want sir एक कविता सुना दीजिए सर प्लीज, एक कविता। चलो छोटी जी एक कविता जी मैं हुण याद आ रही है कि वो थोड़ी इतों शुरू होंगी है कि जिस तरह आमतौर पर मॉडर्न पोइट्री लोगों ने सानू समझ नहीं आती, तो मैं कहना हुंदा कि चंगा है घरदियां नूं ना ही समझ आवे। तो मैं लिखा सी कि छुपा के रखदा हाँ तैथों मैं ताज़ियां नज़मां, मतां तू जान के रोवे मैं किस जहान च हाँ। कि पर ये मेरी ये पोएम है कि मेरी मदर मेरी पोएम नूं सुन रही है, मतलब वो सन तो लिखी कि मेरी मां नूं मेरी कविता समझ ना आई, भावें मेरी मां बोली विच लिखी हुई सी। वो तो केवल इन्ना समझी पुत दी रूह नूं दुख है कोई, पर इसदा दुख मेरे हुंदियां आया कित्थों,
नीज लगा के देखी मेरी अनपढ़ माँ ने मेरी कविता, देखो लोको कुखों जाए मां नूं छड्ड के दुख कागतां नूं दसदे ने। नीज लगा के देखी मेरी अनपढ़ माँ ने मेरी कविता, देखो लोको कुखों जाए मां नूं छड्ड के दुख कागतां नूं दसदे ने। मेरी माँ ने कागज चुक सीने नूं लाया, खबरे इदां ही कुछ मेरे नेड़े होवे मेरा जाया। That was so heartrending. I'll give the mic to Deepak ji now to